मेरे दोस्तों बुजुर्गो ते बेलियो अस्सलामु अलैकुम। मैं हाँ नजीर सुल्तानी ते तुसी वेख रहे हो सुल्तानी स्टूडियो। मेरे दोस्तों सुल्तानी स्टूडियो तुहाडे वास्ते नवियां नवियां ते दिलचस्प कहानियां पेश करदा रहिंदा है। ते अज असी जेड़ी दास्तान पेश कर रहे हां इहदा नां है मदारी बादशाह। मेरे दोस्तों इस दास्तान दी फरमाइश करदे ने जंडियाला शेर खां तों तारक महमूद खान, शेहूपुरा तों राणा मुहम्मद हरून खान, रावल पिंडी तों राणा जाफर ते काले वाला चीमा तों जकाव लाचीमा ते ठोकर न्याज बेग लाहौर तों फरमाइश करदे ने फयाज खोखर। मेरे दोस्तों एक शहर विच बादशाह मर गया ते उस शहर दा रवाज सी भई जदों बादशाह मर जांदा उस शहर दे दरवाजे खुलन तों बाद सवेरे जिहड़ा शख्स शहर विच सब तों पहलों दाखल हुंदा ते शहर वाले उहनू अपना बादशाह मान लैंदे। एक मदारी विचारा जिहड़ा भुख दा मारिया सी दूर दराडे रहिंदा सी उहने सोचिया इत्थे ते कोई तमाशा नहीं वेखदा ते जे वेखदे भी ने ते कोई आटा दाणा नहीं देंदा, चलो शहर जाने आ ते कोई रोजी रोटी कमा के लियाउने आ। उहनू शहर पहुंचदिआं रात पै गई ते शहर दे सारे दरवाजे बंद हो गए। उह दरवाजे दे नाल टेक ला के बह गया भई सवेर होवेगी ते शहर दे अंदर दाखल हो जावांगा। ते फिर की हुंदा है इह तुहानू गा के सुणाउणगे लोक दास्ताना दे बादशाह सादक पट्टी बाग मोड़ वाले ते रिकॉर्ड करदे ने लाला जी ते दास्तान लिखदे ने शायर नजीर सुल्तानी। एक मदारी करे मदारी रोटी यार कुमावे था था पिंडा शहरा अंदर लेके बांदर जावे। एक बारी ओ सोचन लगा शहर किवे मैं जावा जाके ओना लोकानू भी कर तमाशा बखावा लैके डुग डुगी तुरिया कर दो नाले बांदर सोटी कहिंदा शहर में जाके यारो कमावा रोजी रोटी। जादो पहुंचिया शहर दे बार बंद बुए सी होए लग के शहर दी कंध दे नाले यार मदारी रोए। जदों सवेरे दरवाजे खुले ते मदारी जड़ा रात सारी दरवाजे नाल लग के बैठा सी सब तो पहलों शहर विच दाखल हो गया ते शहर दे लोकां ने उहनू अपना बादशाह मान लिया। जदों बादशाह बन गया ते उह तखत ते जा बैठा ते उहने अपना बांदर भी तखत दे पावे नाल बन लिया। सारे वजीर मशीर कहण लगे हुण तुसी बादशाह बन गए हो ते हुण इस बांदर दा तुसां की करना है। उहने हुक्म दिता तुसां दिन रात इहदा ख्याल रखना है ते नाले इहदी खिदमत करनी है। वजीर आपस विच कहण लगे लै बई हुण पए आ मुसीबत नूं, हुण असीं बांदर दी खिदमत करांगे। एक विचों कहण लगा भाई बादशाह दा हुक्म है, ना मन्नोगे ते सिर लुहावोगे, इह खिदमत ते करनी पैणी। उह किवें कहिंदे ने सादक पट्टी पेश करदा है। बादशाह बनिया जद मदारी बांदर कोल बिठावे करनी खिदमत तुसाने दी बादशाह हुक्म सुनावे। लगे बेखन बांदर वल्ले सारे ओ दरबारी चंगा बनिया बादशाह साडा हजे भी कम मुदारी। बादशाह दा हुक्म होया दे सारे कमे लगे करन खिदमत बांदर दी ते नीर अखां चों वगे। जद भी बादशाह शहर नू जावे बांदर नाल ले जावे रस्सी यारो बांदर दी ओ हथ वजीर फड़ावे। बादशाह दी इस हरकत कोलो तंग बड़े सी आए केड़ा आके ओना दी जी एथो जिंद छिड़ावे। कहना की जी एथे यारो फस गए सी ओ भैड़े बांदर भी ते ओना दे जी
ਜਦੋਂ ਬਾਦਸ਼ਾਹ ਦੀਆਂ ਇਹਨਾਂ ਹਰਕਤਾਂ ਦਾ ਦੂਸਰੀ ਸਲਤਨਤ ਦੇ ਬਾਦਸ਼ਾਹ ਨੂੰ ਪਤਾ ਲੱਗਾ ਤੇ ਉਹਨੇ ਇਸ ਬਾਦਸ਼ਾਹੀ ਤੇ ਹਮਲਾ ਕਰਨ ਦਾ ਪ੍ਰੋਗਰਾਮ ਬਣਾ ਲਿਆ। ਜਾਸੂਸਾਂ ਨੇ ਆ ਕੇ ਦੱਸਿਆ ਭਈ ਫਲਾਂ ਬਾਦਸ਼ਾਹ ਤੁਹਾਡੇ ਤੇ ਹਮਲਾ ਕਰਨਾ ਚਾਹੁੰਦਾ ਹੈ। ਮਦਾਰੀ ਬਾਦਸ਼ਾਹ ਕਹਿਣ ਲੱਗਾ ਉਹਦੀ ਇਹ ਜੁਰਤ ਉਹ ਸਾਡੇ ਤੇ ਹਮਲਾ ਕਰੇ, ਤੁਸੀਂ ਜਾਓ ਜੰਗਲ ਚੋਂ ਸਾਰੇ ਬਾਂਦਰ ਫੜ ਲਿਓ। ਉਹਨਾਂ ਕਿਹਾ ਹੁਣ ਇਹ ਕੀ ਤਮਾਸ਼ਾ ਹੈ, ਅਸੀਂ ਹੁਣ ਬਾਂਦਰ ਫੜਨ ਜਾਵਾਂਗੇ। ਇੱਕ ਵਿੱਚੋਂ ਕਹਿਣ ਲੱਗਾ ਹੋ ਸਕਦਾ ਹੈ ਬਾਦਸ਼ਾਹ ਬਾਂਦਰਾਂ ਦੀ ਫੌਜ ਬਣਾਉਣਾ ਚਾਹੁੰਦਾ ਹੋਵੇ, ਚਲੋ ਚੰਗਾ ਹੈ ਸਾਡੀ ਤੇ ਜੰਗ ਤੋਂ ਜਾਨ ਛੁੱਟੇਗੀ। ਜਦੋਂ ਉਹ 250 ਬਾਂਦਰ ਫੜ ਕੇ ਲੈ ਆਏ ਤੇ ਕਹਿਣ ਲੱਗੇ ਬਾਦਸ਼ਾਹ ਸਲਾਮਤ ਇਹਨਾਂ ਨੂੰ ਰੱਖਣਾ ਕਿੱਥੇ ਵੇ। ਕਹਿਣ ਲੱਗਾ ਵਜ਼ੀਰਾਂ ਦੇ ਸਾਰੇ ਮਹਿਲ ਖਾਲੀ ਕਰਾ ਦਿਓ ਤੇ ਇਹਨਾਂ ਬਾਂਦਰਾਂ ਨੂੰ ਉੱਥੇ ਬੰਨ ਦਿਓ। ਉਹ ਵਜ਼ੀਰ ਸਾਰੇ ਪਰੇਸ਼ਾਨ ਹੋ ਗਏ ਭਈ ਹੁਣ ਅਸੀਂ ਕਿੱਥੇ ਰਵਾਂਗੇ, ਸਾਡੀ ਥਾਂ ਤੇ ਤਾਂ ਬਾਦਸ਼ਾਹ ਨੇ ਬਾਂਦਰ ਬੰਨ ਦਿੱਤੇ ਨੇ। ਖੈਰ ਬਾਦਸ਼ਾਹ ਦਾ ਹੁਕਮ ਸੀ, ਮੰਨਣਾ ਪੈਣਾ ਸੀ। ਸਾਦਿਕ ਪੱਟੀ ਪੇਸ਼ ਕਰਦਾ। ਆਖਣ ਲੱਗੇ ਬਾਦਸ਼ਾਹ ਤਾਈ ਹਮਲੇ ਦੀ ਉਹ ਸੋਚਣ, ਬਾਦਸ਼ਾਹ ਸੁਣ ਕੇ ਗੱਲ ਉਹਨਾਂ ਦੀ ਲੱਗਾ ਕੰਨ ਖਰੋਚਣ। ਆਖਣ ਲੱਗਾ ਡਰ ਨਹੀਂ ਕੋਈ ਸਾਨੂੰ ਫਿਕਰ ਕਾਦਾ, ਸ਼ਹਿਰ ਤੇ ਹਮਲਾ ਹੋਣ ਨਾ ਦੇਵਾਂ ਮੇਰਾ ਸਜਣੋ ਵਾਦਾ। ਆਖਣ ਲੱਗਾ ਜੰਗਲ ਜਾ ਕੇ ਬਾਂਦਰ ਫੜ ਲਿਆਵੋ, ਕਰੋ ਉਹਨਾਂ ਦੀ ਖਿਦਮਤ ਸਾਰੇ ਵੱਡੀ ਫੌਜ ਬਣਾਓ। ਆਖਣ ਲੱਗੇ ਫੌਜੀ ਸਾਰੇ ਇਹ ਵੀ ਕੰਮ ਚੰਗਾ, ਕਿਹੜਾ ਬਾਦਸ਼ਾਹ ਸਾਡੇ ਨਾਲ ਜੀ ਲਊਗਾ ਆ ਕੇ ਪੰਗਾ। ਮੇਰੇ ਦੋਸਤੋ ਤੇ ਬਜ਼ੁਰਗੋ, ਜਾਸੂਸਾਂ ਨੇ ਆ ਕੇ ਫਿਰ ਖਬਰ ਦਿੱਤੀ ਭਈ ਬਾਦਸ਼ਾਹ ਸਲਾਮਤ, ਦੂਸਰਾ ਬਾਦਸ਼ਾਹ ਜੰਗ ਲਈ ਮੁਕੰਮਲ ਤਿਆਰੀ ਕਰ ਚੁੱਕਿਆ ਹੈ। ਬਾਦਸ਼ਾਹ ਕਹਿਣ ਲੱਗਾ ਫਿਕਰ ਨਾ ਕਰੋ, ਤੁਸੀਂ ਬਾਂਦਰਾਂ ਦੀ ਖਿਦਮਤ ਕਰੋ। ਫੌਜੀਆਂ ਨੇ ਖੂਬ ਬਾਂਦਰਾਂ ਦੀ ਖਿਦਮਤ ਕੀਤੀ। ਫਿਰ ਕਿਸੇ ਨੇ ਆ ਕੇ ਦੱਸਿਆ ਭਈ ਫੌਜਾਂ ਚੱਲ ਪਈਆਂ ਨੇ। ਬਾਦਸ਼ਾਹ ਕਹਿੰਦਾ ਫਿਕਰ ਨਾ ਕਰੋ ਤੇ ਬਾਂਦਰਾਂ ਦੀ ਖਿਦਮਤ ਕਰੋ। ਫੌਜੀਆਂ ਨੇ ਬਾਂਦਰਾਂ ਦੀ ਖੂਬ ਖਿਦਮਤ ਕੀਤੀ। ਆਖਿਰਕਾਰ ਫੌਜਾਂ ਸ਼ਹਿਰ ਦੇ ਬਾਹਰ ਆ ਕੇ ਡੇਰੇ ਲਾ ਲਏ ਤੇ ਦੂਸਰੇ ਬਾਦਸ਼ਾਹ ਨੇ ਸੁਣਿਆ ਕੱਲਿਆ ਭਈ ਮਹੱਲਾਂ ਚੋਂ ਬਾਹਰ ਆ ਕੇ ਸਾਡੇ ਨਾਲ ਜੰਗ ਕਰੋ। ਬਾਦਸ਼ਾਹ ਨੇ ਆਖਿਆ ਬਈ ਜਾਓ ਸਾਰੇ ਬਾਂਦਰ ਖੋਲ ਦਿਓ। ਫੌਜੀਆਂ ਨੇ ਸਾਰੇ ਬਾਂਦਰ ਖੋਲ ਦਿੱਤੇ। ਜਦੋਂ ਬਾਂਦਰ ਖੋਲੇ ਗਏ ਤੇ ਬਾਦਸ਼ਾਹ ਕਹਿਣ ਲੱਗਾ ਸ਼ਹਿਰ ਦਾ ਦਰਵਾਜ਼ਾ ਵੀ ਖੋਲ ਦਿਓ। ਸ਼ਹਿਰ ਦਾ ਦਰਵਾਜ਼ਾ ਵੀ ਖੋਲ ਦਿੱਤਾ ਗਿਆ। ਜਦੋਂ ਬਾਂਦਰ ਸਾਰੇ ਭੱਜ ਕੇ ਬਾਹਰ ਨਿਕਲੇ ਤੇ ਸਾਹਮਣੇ ਵਾਲੀ ਫੌਜ ਡਰ ਕੇ ਪਿਛਾ ਨੂੰ ਭੱਜ ਗਈ, ਇਹ ਕਿਹੜੀ ਮਖਲੂਕ ਨੇ ਹਮਲਾ ਕਰ ਦਿੱਤਾ ਹੈ। ਜਦੋਂ ਬਾਂਦਰ ਬਾਹਰ ਨਿਕਲੇ ਤੇ ਉਹ ਜੰਗਲ ਵੱਲ ਭੱਜ ਗਏ। ਕਿਸੇ ਨੇ ਉਸ ਫੌਜ ਨੂੰ ਜਾ ਕੇ ਦੱਸਿਆ ਭਈ ਬਾਂਦਰ ਤੇ ਜੰਗਲ ਭੱਜ ਗਏ ਨੇ। ਉਹਨਾਂ ਨੇ ਫਿਰ ਦੁਬਾਰਾ ਵਾਪਸ ਮੁੜੇ ਤੇ ਹਮਲਾ ਕਰਨ ਲਈ ਤਿਆਰ ਹੋ ਗਏ। ਬਾਦਸ਼ਾਹ ਨੂੰ ਫੌਜੀਆਂ ਨੇ ਦੱਸਿਆ ਭਈ ਬਾਦਸ਼ਾਹ ਸਲਾਮਤ, ਫੌਜ ਫਿਰ ਵਾਪਸ ਆ ਰਹੀ ਹੈ। ਬਾਦਸ਼ਾਹ ਕਹਿਣ ਲੱਗਾ ਮੇਰਾ ਬਾਂਦਰ, ਮੇਰੀ ਡੁਗਡੁਗੀ, ਮੇਰੀ ਸੋਟੀ ਤੇ ਮੇਰਾ ਮਫਰਲ ਲੈ ਆਓ ਤੇ ਮਦਾਰੀ ਬਾਦਸ਼ਾਹ ਨੂੰ ਉਹਦੀ ਡੁਗਡੁਗੀ ਤੇ ਸੋਟੀ ਫੜਾਈ। ਬਾਦਸ਼ਾਹ ਬਾਂਦਰ ਡੁਗਡੁਗੀ ਹੱਥ 'ਚ ਕਰਕੇ ਤੇ ਸਾਫਾ ਮੋਢੇ ਤੇ ਰੱਖ ਕੇ ਤੇ ਸ਼ਹਿਰ ਦੇ ਦਰਵਾਜ਼ੇ ਤੇ ਆ ਕੇ ਕਹਿਣ ਲੱਗਾ ਲਓ ਵੀ ਮੈਂ ਤੁਹਾਡਾ ਇੱਕ ਹਮਲਾ ਤੇ ਬਚਾ ਦਿੱਤਾ ਸੀ, ਹੁਣ ਤੁਸੀਂ ਜਾਣਾ ਤੇ ਤੁਹਾਡਾ ਸ਼ਹਿਰ ਜਾਣੇ, ਬਚਾ ਸਕਦੇ ਹੋ ਤਾਂ ਬਚਾ ਲਓ, ਮੈਂ ਤੇ ਆਪਣੀ ਰੋਜ਼ੀ ਰੋਟੀ ਕਮਾਉਣ ਚੱਲਿਆ ਜੇ। ਇੰਨੀ ਗੱਲ ਕਰਕੇ ਉਹ ਜਾਂਦਾ ਰਿਹਾ ਤੇ ਸ਼ਹਿਰ ਦੀ ਫੌਜ ਜੰਗ ਲਈ ਤਿਆਰ ਨਹੀਂ ਸੀ, ਨਾ ਉਹਨਾਂ ਨੇ ਕੋਈ ਤਿਆਰੀ ਕੀਤੀ ਸੀ। ਉਹਨਾਂ ਤੇ ਸੋਚਿਆ ਸੀ ਬਾਦਸ਼ਾਹ ਬਾਂਦਰਾਂ ਦੀ ਫੌਜ ਨਾਲ ਜੰਗ ਲੜੇਗਾ, ਪਰ ਬਾਦਸ਼ਾਹ ਤੇ ਜਾਂਦਾ ਰਿਹਾ ਤੇ ਦੂਸਰੀ ਸਲਤਨਤ ਦੀ ਫੌਜ ਨੇ ਸ਼ਹਿਰ ਤੇ ਹਮਲਾ ਕਰਕੇ ਸ਼ਹਿਰ ਤੇ ਕਬਜ਼ਾ ਕਰ ਲਿਆ। ਮੇਰੇ ਦੋਸਤੋ, ਇਸ ਦਾਸਤਾਨ ਦਾ ਮਤਲਬ ਇਹ ਵੇ ਕਿ ਜਿਸ ਕਾ ਕਾਮ ਉਸੀ ਕੋ ਸਾਜੇ, ਦੂਸਰਾ ਕਰੇ ਤੋ ਡੂੰਗਾ ਬਾਜੇ, ਇਹ ਉਰਦੂ ਦਾ ਇੱਕ ਮਾਕੂਲਾ ਵੀ ਹੈ। ਤੇ ਮੇਰੇ ਦੋਸਤੋ, ਇਹ ਸੀ ਸਾਡੀ ਅੱਜ ਦੀ ਕਹਾਣੀ ਤੇ ਇਹਦੇ ਨਾਲ ਹੀ ਸੁਲਤਾਨੀ ਸਟੂਡੀਓ ਵੱਲੋਂ ਸਾਦਿਕ ਪੱਟੀ, ਲਾਲਾ ਜੀ ਤੇ ਸ਼ਾਇਰ ਨਜ਼ੀਰ ਸੁਲਤਾਨੀ ਨੂੰ ਇਜਾਜ਼ਤ ਦਿਓ। ਅਸੀਂ ਫਿਰ ਕਿਸੇ ਨਵੀਂ ਦਾਸਤਾਨ ਨਾਲ ਦੁਬਾਰਾ ਹਾਜ਼ਰ ਹੋਵਾਂਗੇ। ਉਦੋਂ ਤੱਕ ਰੱਬ ਰਾਖਾ, ਰੱਬ ਰਾਖਾ, ਰੱਬ ਰਾਖਾ।